ਸੋ ਕਹਿੰਦੇ ਕਿ ਗੱਡੀ ਚਲਾਉਣ ਦੇ ਲਈ ਡਰਾਈਵਰ ਚਾਹੀਦਾ ਹੁੰਦਾ, ਐਰੋਪਲੇਨ ਚਲਾਉਣ ਦੇ ਲਈ ਪਾਇਲਟ ਚਾਹੀਦਾ ਹੁੰਦਾ, ਔਰ ਜ਼ਿੰਦਗੀ ਨੂੰ ਚਲਾਉਣ ਲਈ ਹਮੇਸ਼ਾ ਉਸ ਹਮਸਫ਼ਰ ਦਾ ਸਾਥ ਚਾਹੀਦਾ ਹੁੰਦਾ, ਔਰ ਜ਼ਿੰਦਗੀ ਟਰੈਕ ਦੇ ਉੱਤੇ ਕਿਵੇਂ ਆਏ ਉਹ ਰੱਬ ਦਾ ਧਿਆਨ ਅਸੀਂ ਕਰਦੇ ਹਾਂ ਉਹਦਾ ਵੀ ਸਾਥ ਸਾਨੂੰ ਚਾਹੀਦਾ ਹੁੰਦਾ। ਵੱਡੀ ਕੰਪਨੀਜ਼, ਇਹ ਜਿਹੜੀਆਂ ਇਮਾਰਤਾਂ ਤੁਸੀਂ ਮੇਰੇ ਪਿੱਛੇ ਵੇਖ ਰਹੇ ਹੋ, ਇਹ ਉਹ ਦਿਲ ਹੈਗਾ ਪੂਰੇ, ਮੈਂ ਕਹਾਂਗਾ ਗਲੋਬ ਦਾ ਔਰ ਅਮੈਰੀਕਾ ਦਾ, ਜਿੱਥੇ ਵੱਡੀ ਤੋਂ ਵੱਡੀ ਕੰਪਨੀਆਂ ਅੱਜ ਉਸ ਮੁਕਾਮ 'ਤੇ ਪਹੁੰਚੀਆਂ ਹਨ, ਔਰ ਉਹ ਸਾਰੀ ਕਾਰਪੋਰੇਟ ਕੰਪਨੀ ਇੱਥੋਂ ਹੀ ਚੱਲਦੀਆਂ ਹਨ। ਜਿਸ ਕੰਪਨੀ ਦੇ ਬਾਰੇ, ਜਿਸ ਗਰੁੱਪ ਦੇ ਬਾਰੇ ਅਸੀਂ ਗੱਲ ਕਰ ਰਹੇ ਹਾਂ, ਕੀਵੀ ਗਰੁੱਪ, ਆਖਿਰਕਾਰ ਉਹਦੇ ਪਿੱਛੇ ਮਾਸਟਰ ਮਾਈਂਡ ਕੌਣ ਹੈਗਾ, ਉਸ ਕੰਪਨੀ ਨੂੰ ਚਲਾਉਂਦਾ ਕੌਣ ਹੈ, ਉਸ ਕੰਪਨੀ ਦਾ CEO ਕੌਣ ਹੈ, ਉਸ ਕੰਪਨੀ ਦਾ ਓਨਰ ਕੌਣ, ਉਹਦੇ ਨਾਲ ਮੈਂ ਹੁਣ ਤੁਹਾਨੂੰ ਰਾਬਤਾ ਕਾਇਮ ਕਰਾਉਂਦਾ। ਆਈ ਡੂ ਹੈਵ ਮਿਸਟਰ ਗੁਪਤਾ ਵਿਦ ਮੀ, ਦੀ CEO ਆਫ ਦੀ ਕੰਪਨੀ। ਮਿਸਟਰ ਗੁਪਤਾ, ਵੈਲਕਮ ਟੂ ਆਰ ਸ਼ੋ ਬਿਜ਼ਨਸ ਆਫ ਦਾ ਵੀਕ। ਥੈਂਕ ਯੂ। ਸੋ ਆਈ ਵੁੱਡ ਲਾਈਕ ਟੂ ਨੋ ਅਬਾਊਟ ਯੋਰ ਸਟਾਰਟਅਪਸ, ਐਂਡ ਡੈਫੀਨੇਟਲੀ ਆਈ ਵਾਂਟ ਟੂ ਨੋ ਅਬਾਊਟ ਦਾ ਬੈਕਗਰਾਊਂਡ ਆਫ ਦਿਸ ਕੰਪਨੀ। ਓਕੇ, ਸਾਊਂਡਸ ਗੁੱਡ। ਸੋ Kiwi Tech is a company that invests in startups in a very unique way. What we do is we do technology development for startups, and we take part of our fee in the form of equity. So this is a business model that we started about 6 years ago. In the last 6 years, we've invested in over 250 startups in this way. And these are primarily US-based startups, but we're now expanding to Europe and also to the Middle East. ਸੋ ਮੈਂ ਦਰਸ਼ਕਾਂ ਨੂੰ ਦੱਸ ਦੇਵਾਂ ਕਿ ਗੁਪਤਾ ਫੈਮਲੀ ਅੱਜ ਤੋਂ ਕਈ ਸਾਲ ਪਹਿਲਾਂ ਉਹੀ ਅਮੈਰੀਕਨ ਡਰੀਮ ਲੈ ਕੇ ਇਸ ਧਰਤੀ ਦੇ ਉੱਤੇ ਆਈ ਸੀਗੀ, ਔਰ ਉਹਨਾਂ ਉਸ ਫੈਮਲੀ ਦਾ ਇਹੀ ਟੀਚਾ ਸੀਗਾ ਕਿ ਉਹਨਾਂ ਨੇ ਇਸ ਧਰਤੀ ਦੇ ਉੱਤੇ ਹਰ ਕਿਸੇ ਨੂੰ ਕਾਮਯਾਬ ਕਰਨਾ ਹੈ। ਸਿਰਫ ਉਹਨਾਂ ਦੇ ਮਨ ਦੇ ਵਿੱਚ ਆਇਆ ਨਹੀਂ ਸੀਗਾ ਕਿ ਅਸੀਂ ਆਪ ਕਾਮਯਾਬ ਹੋਣਾ, ਉਹਨਾਂ ਦਾ ਮਨ ਦੇ ਵਿੱਚ ਸੀਗਾ ਕਿ ਅਸੀਂ ਜਿਹੜੇ ਵੀ ਸਾਡੇ ਨਾਲ ਜੁੜਨਗੇ ਅਸੀਂ ਉਹਨਾਂ ਨੂੰ ਵੀ ਕਾਮਯਾਬ ਕਰਨਾ। ਅਤੇ ਅੱਜ ਉਹੀ ਇਗਜ਼ਾਮਪਲ ਹੈ, ਕੰਪਨੀ ਜਿਹੜੀ ਹੈ 600 ਇੰਪਲੋਈਜ਼ ਇਸ ਕੰਪਨੀ ਦੇ ਵਿੱਚ ਕੰਮ ਕਰਦੇ ਨੇ ਅਰਾਊਂਡ ਦਾ ਗਲੋਬ। ਇਹ ਅੱਜ ਉਹੀ ਇਗਜ਼ਾਮਪਲ ਇਹਨਾਂ ਨੇ ਸੈੱਟ ਕੀਤਾ ਅਮੈਰੀਕਨ ਡਰੀਮਸ ਦਾ। ਸੋ ਗੁਪਤਾ ਫੈਮਲੀ ਇਜ਼ ਦ ਵਨ ਹੂ ਆਲਵੇਜ਼ ਟਾਕ ਅਬਾਊਟ ਦੀ ਕਮਿਊਨਿਟੀ ਐਂਡ ਆਲਵੇਜ਼ ਵਾਂਟ ਟੂ ਕ੍ਰੀਏਟ ਅ ਜੋਬ ਫੋਰ ਦੀ ਕਮਿਊਨਿਟੀ, ਐਂਡ ਦੈਟਸ ਦਾ ਰੀਜ਼ਨ ਦ ਕੀਵੀ ਗਰੁੱਪ ਇਜ਼ ਯੂ ਨੋ ਗੈਟਿੰਗ ਪ੍ਰੋਗਰੈਸਿਵ ਡੇ ਬਾਈ ਡੇ। ਸੋ ਮਿਸਟਰ ਗੁਪਤਾ, ਆਈ ਵੁੱਡ ਲਵ ਟੂ ਨੋ ਅਬਾਊਟ ਦ ਯੂ ਨੋ ਦੀ ਆਈਡੀਆ ਵਾਈ ਯੂ ਸਟਾਰਟਡ ਦਿਸ ਕੰਪਨੀ, ਐਂਡ ਯੂ ਨੋ ਯੂਰ ਆਈ ਵੁੱਡ ਲਾਈਕ ਟੂ ਨੋ ਅਬਾਊਟ ਯੂਰ ਫੈਮਲੀ ਐਜ਼ ਵੈਲ, ਬੈਕਗਰਾਊਂਡ ਆਫ ਯੂਰ ਫੈਮਲੀ। ਰਾਈਟ ਰਾਈਟ, ਵੈਲ ਆਈਲ ਸਟਾਰਟ ਗੋਇੰਗ ਬੈਕ ਅ ਲਿਟਲ ਬਿਟ ਇਨ ਦ ਪਾਸਟ। ਮਾਈ ਫਾਦਰ ਕੇਮ ਫਰੋਮ ਇੰਡੀਆ ਟੂ ਦ US ਵੈਨ ਹੀ ਵਾਸ 18 ਈਅਰਸ ਓਲਡ ਇਨ 1949, ਸੋ ਹੀ ਵਾਸ ਸੇ ਐਨ ਇੰਡੀਅਨ ਪਾਇਨੀਅਰ, ਯੂ ਨੋ ਹੀ ਕੇਮ ਵੈਰੀ ਅਰਲੀ, ਹੀ ਵੈਂਟ ਟੂ ਓਹਾਇਓ ਸਟੇਟ, and he also, even though he worked as a professional, had a business that he ran out of his basement, and as kids we became very familiar with that and started our own first company a number of years ago called Aptara, which was a content services company which we sold in 2012. And through that experience we thought there must be ways to collaborate, to both invest in startups and also collaborate with startup entrepreneurs, and that was the genesis of Kiwi Tech. That's why we, you know, started this company, was to be able to really partner with entrepreneurs rather than just investing in them, you know, help them in different ways, you know, help them to expand their investment group, help them to find enterprise customers, you know, help them with advice on how to grow their business. Since we are sitting on the sky, on the top of the sky, and you know, what do you have to tell to our viewers or to the, you know, youth, those who are watching you right now? So because we just want to motivate them via the show as well, so how they can achieve that skies and how they can achieve their goals like you did it. Well, I think being an entrepreneur is very much about having a passion for an idea. You know, ultimately, if you're thinking about being an entrepreneur, the best thing is to pursue an idea that you feel very, you know, excited about, you know, something that usually something that you came up with yourself. Those are the kind of the ideas that grow quite a bit, because you have the motivation to spend time on it. You know, the idea came to you and it's something that you continue to have an interest in over a period of time. So when I talk about Kiwi, you know, group, so this is a company where we can see you know, lots of diversification, you know, people coming from around the globe and working for your company. And I would like to know about Mr. Singh, Harjeet Singh, the crowd, you know, who handles your corporate as well. Yeah. So Harjeet has joined our team and has a great deal of experience with helping develop businesses and also funding businesses. So he's got a great background in investment banking. We're very excited to have him on our team, and he adds to, I think, a very robust senior management team. So what's your future goals now?
Our goal is to continue to grow this model and what we're doing in terms of technology development for startups, but then also other services. We're starting to add on marketing services and other services to startups that help them. They have an idea and they want to execute on the idea. They have a partner with a vested interest, you know? We have equity in the business and we want to help them grow. So this is how we partner with companies, with startups. And so we're providing them with shared services, but also, you know, because we have equity and because we take part of our fee and we're vested in their success. So we want to continue to expand that model and we want to add value to the startups in different ways. We have demo days where startups present to groups of investors around the country. We do 2 to 3 demo days every month around the US and Boston, New York, DC, Chicago, Austin, San Francisco, LA. And also we've added on startup education days. We have a workshop series where startups can come and learn about different aspects of growing their business and starting up a business and growing it. You know, product design, marketing, fundraising, all these different elements that it takes to have a successful startup. And we're adding on a third series, which is going to be about enterprise innovation. You know, startups that are B2B startups, how they can work with enterprises and matching them up with enterprises. Can you tell me about your clients, the name of your clients? In terms of startups, yes. So we have a number of startups. We have a startup here in New York City called Urban FT. It's a banking SaaS platform. We started with this company when they were pre-product, pre-revenue at about a $10 million valuation. They've grown considerably now, their valuation is over $100 million. And the company now develops software for a number of mid-sized banks. We have another company called Arbus, who the CEO actually is Punjabi, Narinder Singh. And Arbus is a Uber for buses. So essentially what Narinder has done in 3 years, he's created a company which now is going to do $25 million in run rate revenue by the end of the year. And basically it's a software platform for buses. So you want to buy tickets for a bus, you know, New York to DC or different cities, or even like some point in Maryland to some point in New Jersey. You can buy it on his platform and then, you know, you get a well-priced ticket and it's a good technology platform. So there is always one incident in the life. So I would like to know that incident happened in your life and that makes you that I want to be somewhere. Now you are here. You have certain targets to achieve. Yeah. Any incident you remember which happened with you and then you had a thought in your mind that one day I will achieve this? Yeah. So I would say that one of the things that impacted me early in my career was after graduating from MBA, I joined Oracle, which was at the time a small company. There were about 500 employees in Oracle and I joined as a product manager in the marketing group. And at that time, because it was a small company, you know, the founders and were very accessible, the CEO, Larry Ellison, everybody was very, very accessible because it was a startup. Right. And I saw within, you know, a few years how just a vision and an idea, at the time it seemed inconceivable because they were going up against IBM and databases. And I saw how just by pursuing a vision, they were able to achieve great success. And that motivated me to get into business with my siblings and grow this business, you know. So, ऐसे Mr. Gupta, जिम्मे की मैं तनु दस्या कि हर एक उस organisation उच्च नॉन दिली वो mastermind चाहिदा होंदा. So, एनादी family ने हमेशा अपने ज़हन दे विच रखिया कि ऐसी इस business दे विच grow करना है ते आज ऐही कारण है कि ऐ जेरी company है वो billions दे विच खेल रही है ना कि millions दे विच. So, कारण ਜ਼ਿੰਦਗੀ ਦੇ ਵਿੱਚ ਸਾਨੂੰ ਪਤਾ ਹੋਣਾ ਚਾਹੀਦਾ ਕਿ ਅਸੀਂ ਕੀ ਅਚੀਵ ਕਰਨਾ ਤੇ ਮਿਸਟਰ ਗੁਪਤਾ ਉਹ ਐਗਜ਼ਾਮਪਲ ਨੇ ਜਿਨ੍ਹਾਂ ਨੇ ਸੈੱਟ ਕੀਤਾ ਕਿ ਜੇਕਰ ਤੁਹਾਡੇ ਮਨ ਦੇ ਵਿੱਚ ਇਹ ਗੱਲ ਆ ਕੇ ਵੜ ਜਾਵੇ ਕਿ ਅਸੀਂ ਡੈਫੀਨੇਟਲੀ ਬਿਜ਼ਨਸ ਨੂੰ ਗਰੋ ਕਰਨ ਦੇ ਲਈ ਕੁਝ ਇੱਕ USP ਕੱਢਣੀ ਹੈ, ਇੱਕ ਐਕਸ ਫੈਕਟਰ ਕੱਢਣਾ ਤੇ ਅੱਜ ਉਹ ਐਕਸ ਫੈਕਟਰ ਜਿਵੇਂ ਸਾਨੂੰ ਮਿਸਟਰ ਗੁਪਤਾ ਹੋਰਾਂ ਨੇ ਦੱਸਿਆ ਤੇ ਹੋਰ ਇਹਨਾਂ ਦੀ ਟੀਮ ਦੇ ਵਿੱਚ ਕੌਣ-ਕੌਣ ਹੈਗਾ ਔਰ ਕਿਵੇਂ ਕੀਵੀ ਗਰੁੱਪ ਜਿਹੜੀ ਹੈਗੀ ਆ ਉਹ ਪ੍ਰੋਗਰੈਸਿਵ ਹੋ ਰਹੀ ਹੈ ਤੇ ਅੱਜ ਅਸੀਂ ਮੈਡੀਸਨ ਐਵਨਿਊ ਯਾਨੀ ਕਿ ਮੈਨਹੈਟਨ ਨਿਊਯਾਰਕ ਵਿਖੇ 15th ਫਲੋਰ ਦੇ ਉੱਤੇ ਬੈਠੇ ਹਾਂ ਔਰ ਇਸ ਬੈਠ ਕੇ ਇਸ ਕੰਪਨੀ ਦੇ ਵਿੱਚ ਹਰ ਕਿਸੇ ਨੂੰ ਅਸੀਂ ਪੁੱਛ ਵੀ ਰਹੇ ਹਾਂ ਕਿ ਕਿਵੇਂ ਤੁਸੀਂ ਇਸ ਕੰਪਨੀ ਨੂੰ ਕਾਮਯਾਬ ਕਰਨ ਦੇ ਲਈ ਯਤਨਸ਼ੀਲ ਹੋ ਔਰ ਕਿਵੇਂ ਇਹ ਕੰਪਨੀ ਹੋਰ ਪ੍ਰੋਗਰੈਸਿਵ ਹੋਵੇਗੀ। ਮਿਲਵਾਨਾ ਮੈਂ ਇਸ ਕੰਪਨੀ ਦੇ ਹੋਰ ਵੀ ਟੀਮ ਮੈਂਬਰਸ ਦੇ ਨਾਲ।
ਤਾਂ ਹੁਣ ਮੇਰੇ ਨਾਲ ਗੁਰਵਿੰਦਰ ਜੀ ਮੌਜੂਦ ਨੇ, ਕੇਵੀ ਗਰੁੱਪ ਦੇ ਚੀਫ ਆਪਰੇਟਿੰਗ ਆਫਿਸਰ ਨੇ ਤੇ ਨਾਲ ਹੀ ਇਹ ਕੋ-ਫਾਊਂਡਰ ਵੀ ਨੇ। ਜਿਵੇਂ ਜਾਨੂੰ ਮਿਸਟਰ ਗੁਪਤਾ ਦੱਸ ਰਹੇ ਸੀਗੇ ਕਿ ਮੈਂ ਆਪਣੀ ਕੰਪਨੀ ਨੂੰ ਸਟਾਰਟ ਕਰਨ ਦੇ ਲਈ ਇਹ ਵਿਜ਼ਨ ਰੱਖਿਆ ਸੀਗਾ, ਹਰ ਕੰਪਨੀ ਨੂੰ ਸਟਾਰਟ ਕਰਨ ਦੇ ਲਈ ਨਾਲ ਦੇ ਤੁਹਾਨੂੰ ਉਹ ਇੰਪਲੋਈਜ਼ ਜਾਂ ਫਿਰ ਉਹ ਤੁਹਾਨੂੰ ਨਾਲ ਦੇ ਕੋਲੀਗਸ ਚਾਹੀਦੇ ਹੁੰਦੇ ਹਨ ਜੋ ਕਿ ਸੇਮ ਉਹਨਾਂ ਦਾ ਮੈਂਟਲ ਲੈਵਲ ਹੋਵੇ, ਸੇਮ ਉਹਨਾਂ ਦੀ ਆਈਡੀਓਲੋਜੀ ਹੋਵੇ। ਅੱਜ ਵਰਲਡ ਦੀ ਕਿਸੇ ਵੀ ਵੱਡੀ ਕਾਰਪੋਰੇਟ ਕੰਪਨੀ ਨੂੰ ਤੁਸੀਂ ਉਠਾ ਕੇ ਵੇਖ ਲਓ, ਜਿਹੜੇ ਨਾਲ ਦੀ ਟੀਮ ਹੁੰਦੀ ਹੈ ਉਹ ਹਮੇਸ਼ਾ ਸੇਮ ਆਈਡੀਓਲੋਜੀ ਰੱਖਦੀ ਹੈ, ਤਾਂ ਕਰਕੇ ਹੀ ਕੰਪਨੀ ਆਪਣੀ ਅਚੀਵ ਜਿਹੜੇ ਉਹਨਾਂ ਦੇ ਟਾਰਗੇਟਸ ਨੇ ਉਹ ਕਰ ਪਾਉਂਦੀ ਹੈ। ਹੁਣ ਉਹਨਾਂ ਦਾ ਐਗਜ਼ਾਮਪਲ ਸੈੱਟ ਇੱਥੇ ਕਰ ਰਹੀ ਹੈ ਮਿਸਟਰ ਸਿੰਘ ਔਰ ਕੀਵੀ ਗਰੁੱਪ ਦੇ, ਜੋ ਕਿ ਚੀਫ ਆਪਰੇਟਿੰਗ ਆਫਿਸਰ ਦੇ ਅਹੁਦੇ ਨੂੰ ਵੀ ਸੰਭਾਲ ਰਹੇ ਨੇ ਔਰ ਕਾਫੀ ਸਾਰੀ ਰਿਸਪੋਂਸੀਬਿਲਟੀਜ਼ ਵੀ ਸੰਭਾਲ ਰਹੇ ਨੇ। ਸੋ ਗੁਰਵਿੰਦਰ ਜੀ, ਸਭ ਤੋਂ ਪਹਿਲਾਂ ਤੁਹਾਡਾ ਬਹੁਤ ਬਹੁਤ ਨਿੱਘਾ ਸਵਾਗਤ ਹੈ ਬਿਜ਼ਨਸ ਆਫ ਦਾ ਵੀਕ ਦੇ ਵਿੱਚ। ਥੈਂਕ ਯੂ ਵੈਰੀ ਮੱਚ ਗੁਰਵਿੰਦਰ ਜੀ। ਆਈ ਵੁੱਡ ਲਾਈਕ ਟੂ ਨੋ ਅਬਾਊਟ ਦ ਕੰਪਨੀ ਐਂਡ ਆਫ ਕੋਰਸ ਅਬਾਊਟ ਮਿਸਟਰ ਗੁਪਤਾ। ਬਿਲਕੁਲ, ਮੈਂ ਦਿੱਲੀ 'ਚ ਪੈਦਾ ਹੋਇਆ, ਉੱਥੇ ਹੀ ਇੰਜੀਨੀਅਰਿੰਗ ਕੀਤੀ। ਪਹਿਲੇ 5 ਸਾਲ ਮੈਂ DCM 'ਚ ਕੰਮ ਕੀਤਾ, ਫਿਰ ਲੱਗਿਆ ਕਿ ਕੁਝ ਆਪਣਾ ਕਰਨਾ ਚਾਹੀਦਾ ਅਤੇ ਮੈਂ ਛੋਟਾ ਬਿਜ਼ਨਸ ਸਟਾਰਟ ਕੀਤਾ ਪਬਲਿਸ਼ਿੰਗ ਵਿੱਚ। ਥੋੜ੍ਹੇ ਦੋਸਤਾਂ ਦੇ ਥਰੂ ਗੋਟ ਇੰਟਰੋਡਿਊਸ ਟੂ ਮਿਸਟਰ ਗੁਪਤਾ ਅਤੇ ਪਹਿਲੇ ਮੈਨੂੰ ਦੇ ਹੈਵ ਸਟਾਰਟਡ ਅ ਬਿਜ਼ਨਸ ਹੇਅਰ ਇਨ ਦਾ US ਇਨ ਵਰਜੀਨੀਆ ਅਤੇ ਮੈਨੂੰ ਇਹ ਆਊਟਸੋਰਸ ਕਰ ਰਹੇ ਸੀ ਅਤੇ ਮਿਲਿਆ ਨਹੀਂ ਸੀ ਮੈਂ ਨਾ ਬੜੇ ਆਈ ਥਿੰਕ ਸਾਲ ਬਾਅਦ ਮਿਲਿਆ ਅਤੇ ਪੁੱਛਿਆ ਮੈਂ ਕਿ ਵਿਜ਼ਨ ਕੀ ਹੈਗਾ ਤੁਹਾਡਾ ਅਤੇ ਕਹਿੰਦੇ ਕਿ ਬਿਜ਼ਨਸ ਗਰੋ ਕਰਨਾ ਹੈ ਕਿ ਹੁਣ ਇਹ 2 ਲੋਕ ਨੇ ਸਾਲ ਨੈਕਸਟ ਈਅਰ ਤੱਕ 50 ਲੋਕ। ਮੈਂ ਪਰੇਸ਼ਾਨ ਹੋ ਗਿਆ, ਮੈਂ ਕਿਹਾ ਸਾਲ 50 ਲੋਕ ਕਿਸ ਤਰ੍ਹਾਂ ਹੋ ਸਕਦੇ ਅਤੇ ਮੈਨੂੰ ਕਹਿੰਦੇ ਨੇ ਕਿ ਅਗਰ ਤੂੰ ਸਮਝਦਾ ਹੈ ਤੂੰ ਮੇਰੀ ਬਿਲੀਫ ਨੂੰ ਬਾਏ ਕਰਦਾ ਅਤੇ ਰਾਦਰ ਦੈਨ ਵੈਂਡਰ ਤਰ੍ਹਾਂ ਤੂੰ ਨਾਲ ਆ ਜਾ ਵਰਕ ਟੂਗੈਦਰ। 50 ਲੋਕ ਨਹੀਂ ਹੋਏ ਸੀ ਅਸੀਂ, ਆਈ ਥਿੰਕ ਪਹਿਲੇ ਸਾਲ 'ਚ ਅਸੀਂ 35-35 ਲੋਕ ਹੋ ਗਏ ਸੀ ਅਤੇ ਤਾਂ ਹੀ ਮੈਂ ਸਮਝ ਗਿਆ ਸੀ ਬਹੁਤ ਲੰਬੀ ਵਿਜ਼ਨ ਹੈਗੀ ਹੈ ਅਤੇ ਹੁਣ ਪਤਾ ਨਹੀਂ ਕਿੰਨੇ ਸਾਲ ਹੋ ਗਏ ਨੇ ਇਕੱਠੇ ਕੰਮ ਕਰਦੇ ਕਰਦੇ ਅਤੇ ਲੋਕ ਹੁਣ ਮਜ਼ਾਕ ਨਾਲ ਕਹਿੰਦੇ ਕਿ ਯੂ ਆਰ ਦਾ ਬ੍ਰਦਰ ਫਰੋਮ ਅਨਦਰ ਮਦਰ। ਸੋ ਤੁਹਾਡੀ ਮੁਲਾਕਾਤ ਕਿੱਥੇ ਹੋਈ, ਫਿਰ ਕਿਵੇਂ ਤੁਸੀਂ ਕੰਪਨੀ ਦੇ ਵਿੱਚ ਇਨਵੋਲਵ ਹੋਏ ਔਰ ਅੱਜ ਤੁਸੀਂ ਇੰਨੇ ਵੱਡੇ ਅਹੁਦੇ ਨੂੰ ਸੰਭਾਲ ਰਹੇ ਹੋ? ਸੋ ਪਹਿਲੀ ਵਾਰ ਦਿੱਲੀ 'ਚ ਮਿਲੇ ਸੀ, ਫਿਰ ਤਾਰਾ ਜਿਹੜੀ ਪਹਿਲੀ ਕੰਪਨੀ ਸੀ ਉੱਥੋਂ ਸਟਾਰਟ ਕੀਤਾ ਕੰਮ ਅਤੇ ਗੋਲ ਹੈਗਾ ਸੀ ਕਿ ਕਿਸ ਤਰ੍ਹਾਂ ਗਰੋ ਕਰਨਾ ਹੈਗਾ। ਸੋ ਵੀ ਫਾਈਨਲੀ ਗੋਟ ਫਸਟ ਇਨਵੈਸਟਮੈਂਟ ਸਾਡੀ IC 96 ਵਿੱਚ, ਤਾਂ ਤੱਕ ਅਸੀਂ ਥੋੜ੍ਹਾ ਸਟਰਗਲ ਕੀਤਾ ਬਟ ਵੰਸ ਇਨਵੈਸਟਮੈਂਟ ਆਈ ਫਿਰ ਮਿਸਟਰ ਗੁਪਤਾ ਨੇ ਮੈਨੂੰ ਕਨਵਿੰਸ ਕੀਤਾ ਕਿ ਹੁਣ ਆਈ ਸ਼ੁੱਡ ਕਮ ਟੂ ਦਾ US ਇੱਥੇ ਬੈਠ ਕੇ ਮੈਂ ਫਿਰ ਹੈਲਪ ਕਰਾਂਗਾ ਕਿਉਂਕਿ ਸਾਡਾ ਗੋਲ ਹੈਗਾ ਸੀ ਗਰੋ ਕਰਨਾ ਅਤੇ ਅਸੀਂ ਅਪਟਾਰਾ ਵਾਜ਼ ਨੋਟ ਦਾ ਫਸਟ ਕੰਪਨੀ ਇਨ ਦਾ ਪਬਲਿਸ਼ਿੰਗ ਬਿਜ਼ਨਸ, ਬੜੀ ਹੋਰ ਕੰਪਨੀਆਂ ਸੀ ਲੇਕਿਨ ਗੋਲ ਹੈਗਾ ਸੀ ਅਸੀਂ ਉਹਨਾਂ ਨੂੰ ਪਿੱਛੇ ਛੋੜਨਾ ਐਂਡ ਔਰਗੈਨਿਕ ਗਰੋ ਵੀ ਕਰਨਾ ਇਨਔਰਗੈਨਿਕ ਵੀ ਕਰਨਾ ਦੋਨੋਂ ਤਰ੍ਹਾਂ ਗਰੋ ਕਰਨਾ ਅਤੇ US ਆ ਕੇ ਫਿਰ ਅਸੀਂ ਬੜੀ ਕੰਪਨੀਆਂ ਖਰੀਦੀ ਇੱਥੇ ਖਰੀਦ ਕੇ ਕੰਮ ਇੰਡੀਆ ਭੇਜਿਆ ਉਸ ਆਈਡੀਓਲੋਜੀ ਤੋਂ ਅਸੀਂ ਗਰੋ ਕੀਤਾ ਅਤੇ ਮੇਰਾ ਰੋਲ ਹੈਗਾ ਸੀ ਪਹਿਲੇ ਓਪਰੇਸ਼ਨਸ ਸੰਭਾਲਣਾ ਫਿਰ ਇੱਥੇ ਆ ਕੇ ਜਿਹੜੀ ਕੰਪਨੀ ਅਸੀਂ ਖਰੀਦੀ ਸੀ ਉਹਨਾਂ ਸਮਝਣਾ ਜਾ ਕੇ ਉੱਥੇ ਡਿਊ ਡਿਲੀਜੈਂਸ ਕਰਨੀ ਫਿਰ ਦੇਖਣਾ ਕਿ ਕੰਮ ਕਿਸ ਤਰ੍ਹਾਂ ਅਸੀਂ ਇੰਡੀਆ ਟ੍ਰਾਂਸਫਰ ਕਰ ਸਕਦੇ ਹਾਂ ਐਂਡ ਪੈਰਲਲੀ ਆਲਸੋ ਅਸੀਂ ਕਿਉਂਕਿ ਅਸੀਂ ਨਵੇਂ ਹੈਗੇ ਸੀ ਅਸੀਂ ਕਿਹਾ ਟੈਕਨੋਲੋਜੀ ਅਸੀਂ ਯੂਜ਼ ਕਰਾਂਗੇ ਅਤੇ ਅਸੀਂ ਟੈਕਨੋਲੋਜੀ ਯੂਜ਼ ਕੀਤੀ ਕਿ ਹੁਣੇ ਵੀ ਅੱਜ ਜਿਹੜੀ ਵੀ ਅਪਟਾਰਾ ਜਿਹਾ ਇਟਸ ਅ ਬਿਗ ਗੁਰੀਲਾ ਇਨ ਦਾ ਪਬਲਿਸ਼ਿੰਗ ਇੰਡਸਟਰੀ ਮੇਨਲੀ ਹੈ ਕਿ ਟੈਕਨੋਲੋਜੀ ਦੇ ਬਲਬੂਤੇ 'ਤੇ ਬਾਕੀ ਸਾਰੇ ਲੋਕ ਜਿਹੜੇ ਹੈਗੇ ਸੀ ਉਹ ਮੈਨੂਅਲੀ ਕੰਮ ਕਰਦੇ ਸੀ ਅਸੀਂ ਟੈਕਨੋਲੋਜੀ ਲੈ ਕੇ ਆਏ ਪਬਲਿਸ਼ਰ ਆਟੋਮੈਟਿਕਲੀ ਅਸੀਂ ਉਹਨਾਂ ਨੂੰ ਸੇਵਿੰਗ ਕਰ ਰਹੇ ਸੀ ਬਹੁਤ ਪ੍ਰੋਡਕਟਿਵਿਟੀ ਕੋਸਟ ਐਂਡ ਦੈਟ ਹੈਲਪ ਟੂ ਗਰੋ ਦੈਟ ਕੰਪਨੀ। ਬਹੁਤ ਮਾਣ ਮਹਿਸੂਸ ਹੁੰਦਾ ਕਿ ਜਦ ਇਹਨਾਂ ਵੱਡੀ ਕੰਪਨੀਆਂ ਦੇ ਵਿੱਚ ਸਾਡੀ ਦਸਤਾਰ ਪਹੁੰਚਦੀ ਹੈ ਔਰ ਜਦ ਸਾਡਾ ਜਿਹੜਾ ਸੀਨ ਹੈ ਉਹ ਵੀ ਚੌੜਾ ਹੋ ਜਾਂਦਾ ਕਿ ਜਦ ਸਾਡੇ ਸਿੰਘ ਕੰਮ ਕਰਦੇ ਨੇ ਤਾਂ ਉਹਨਾਂ ਦਾ ਤੁਸੀਂ ਵੀ ਇਗਜ਼ਾਮਪਲ ਸੈੱਟ ਕਰ ਰਹੇ ਹੋ। ਸੋ ਇੱਕ ਸਿੰਘ ਹੋਰ ਵੀ ਤੁਹਾਡੇ ਨਾਲ ਤੁਹਾਡੇ ਕੁਲੀਗ ਨੇ, ਸੋ ਆਈ ਵੁੱਡ ਲਵ ਟੂ ਨੋ ਅਬਾਊਟ ਹਰਜੀਤ ਐਜ਼ ਵੈਲ। ਬਿਲਕੁਲ, ਆਈ ਮੀਨ ਹਰਜੀਤ ਉਹਨੇ ਬੜੀ ਰੀਸੈਂਟਲੀ ਮਿਲੇ ਮੈਨੂੰ, ਮੈਂ ਤਾਂ ਉਹਨਾਂ ਦੀ ਪ੍ਰੋਫਾਈਲ ਦੇਖ ਕੇ ਹੀ ਬੜਾ ਕਨਵਿੰਸ ਹੋ ਗਿਆ ਸੀ ਕਿ ਇਹ ਇੰਨਾ ਕੁਛ ਕਰ ਲਿੱਤਾ ਇਹਨੇ ਯੰਗ ਏਜ ਦੇ ਅੰਦਰ ਅਤੇ ਔਰ ਜਿਸ ਤਰ੍ਹਾਂ ਉਹਨਾਂ ਨੇ ਆਲਰੇਡੀ ਵਿਦਇਨ ਫਿਊ ਵੀਕਸ ਮੰਥ ਜਿਹੜੇ ਸਾਡੇ ਨਾਲ ਆਏ ਨੇ ਆਲਰੇਡੀ ਇੰਨਾ ਸਟਰਕਚਰਡ ਅਪਰੋਚ ਲੈ ਰਹੇ ਨੇ ਕਿ ਹਾਊ ਟੂ ਗੈਟ ਆਰ ਨੇਮ ਆਊਟ ਦੇਅਰ। ਮੈਨੂੰ ਕੀਵੀ ਟੈਕ ਲੱਗਦਾ ਛੋਟੀ ਜਿਹੀ ਕੰਪਨੀ ਹੈ ਲੇਕਿਨ ਪਿੱਛੇ ਬਹੁਤ ਕੁਛ ਹੈਗਾ, ਇਸ ਤਰ੍ਹਾਂ ਨਹੀਂ ਹੈ ਕਿ ਅਸੀਂ ਪਹਿਲੀ ਵਾਰ ਕੋਈ ਕੰਪਨੀ ਸਟਾਰਟ ਕੀਤੀ ਹੈ, ਸਾਡਾ ਗੋਲ ਉਹੀ ਹੈ। ਅਪਟਾਰਾ ਅਸੀਂ 5,000 ਲੋਕ 'ਤੇ ਲੈ ਗਏ ਸੀ, ਇੱਥੇ ਅਸੀਂ ਕਹੇ ਕਿ ਵੈਲੂਏਸ਼ਨ ਜ਼ਿਆਦਾ ਕਰਕੇ ਲੋਕ ਘੱਟ ਹੋਣਗੇ ਲੇਕਿਨ ਵੈਲੂਏਸ਼ਨ ਉਸ ਤੋਂ ਵੀ ਜ਼ਿਆਦਾ ਲੱਗਣਗੇ ਐਂਡ ਹਰਜੀਤ ਇਜ਼ ਗੋਨਾ ਬ੍ਰਿੰਗ ਲੋਟ ਆਫ ਔਨ ਦਾ ਟੇਬਲ ਇਨ ਟਰਮਸ ਆਫ ਹਾਊ ਡੂ ਵੀ ਗੈਟ ਵੈਦਰ EB-5 ਫੰਡਿੰਗ ਔਰ ਅਦਰ ਟਾਈਪਸ ਆਫ ਫੰਡਿੰਗ ਥਰੂ ਹਿਸ ਕੰਟੈਕਟਸ ਐਂਡ ਤੁਸੀਂ ਪ੍ਰੋਫਾਈਲ ਦੇਖੋ ਉਹਨਾਂ ਦੀ, ਉਹਨਾਂ ਨੇ
ਬਹੁਤ ਕੁਝ ਕਰ ਲਿੱਤਾ ਨੇ ਨਾਓ ਵੀ ਟਰਾਈਂਗ ਟੂ ਸੀ ਹਾਊ ਵੀ ਕੈਨ ਹੈਲਪ ਕਿਵੀਟੈਕ ਡੂ ਦਾ ਸੇਮ ਥਿੰਗ ਸੋ ਸਾਡੇ ਦਰਸ਼ਕਾਂ ਨੂੰ ਤੁਸੀਂ ਕੀ ਕੁਝ ਸੁਨੇਹਾ ਦੇਣਾ ਚਾਹੋਗੇ ਸਾਡੇ ਦਰਸ਼ਕ ਹਰ ਉਸ ਗੱਲ ਨਾਲ ਤੇ ਬਿਲਕੁਲ ਉਹਨਾਂ ਨੂੰ ਪਤਾ ਹੈਗਾ ਕਿ ਅਸੀਂ ਕੀ ਕੀ ਆਪਣੀ ਲਾਈਫ ਦੇ ਵਿੱਚ ਕਰਨਾ ਲੇਕਿਨ ਇਨਵੈਸਟਮੈਂਟ ਜਦ ਪੰਜਾਬੀਆਂ ਲਈ ਆਉਂਦੀ ਹੈ ਤਾਂ ਅਸੀਂ ਕਦੀ ਕਦਾਰ ਕਨਫਿਊਜ਼ ਹੋ ਜਾਂਦੇ ਹਾਂ ਸੋ ਕਿਵੀ ਟੈਕ ਦਾ ਕੀ ਟੀਚਾ ਹੈਗਾ ਹਾਊ ਯੂ ਆਰ ਮੇਕਿੰਗ ਅ ਚੇਂਜ ਇਨ ਟੂ ਦੀ ਸੋਸਾਇਟੀ ਬਿਲਕੁਲ ਸੋ ਦੋ ਗੱਲਾਂ ਹੈਗੀਆਂ ਨੇ ਗਰੋ ਕਰਨ ਵਾਸਤੇ ਕਿਹੜੀ ਕੰਪਨੀ ਅਸੀਂ ਉਹੀ ਅਪਣਾਇਆ ਸੀ ਟਾਰਗੇਟ ਹੋਈ ਇੱਕ ਹੈਗਾ ਕਿ ਅਸੀਂ ਵੀ ਜੈਨੂਅਲੀ ਕੇਅਰ ਫੋਰ ਆਰ ਕਸਟਮਰ ਦੈਟਸ ਵਾਈ ਦੇ ਕਮ ਟੂ ਅਸ ਰਾਈਟ ਅਸੀਂ ਸਟਾਰਟਅਪ ਨਾਲ ਕੰਮ ਕਰਦੇ ਹਾਂ ਇੰਟਰਪ੍ਰਾਈਜ਼ ਨਾਲ ਕੰਮ ਕਰਦੇ ਹਾਂ ਤਾਂ ਉਹ ਦਿਲੋਂ ਹੁੰਦਾ ਕਿ ਅਸੀਂ ਅੱਛਾ ਪ੍ਰੋਡਕਟ ਬਣਾ ਕੇ ਦੇਣਾ ਉਹਦੇ ਨਾਲ ਗਰੋਥ ਹੁੰਦੀ ਹੈ ਸੈਕਿੰਡ ਵੈਰੀ ਇੰਪੋਰਟੈਂਟ ਆਲਸੋ ਇਜ ਤੁਸੀਂ ਸਾਡੀ ਕੰਪਨੀ ਜਾਓਗੇ ਦਿੱਲੀ ਵੀ ਆਲਸੋ ਕੇਅਰ ਫੋਰ ਆਰ ਇੰਪਲੋਈਸ ਮੈਂ ਜਦੋਂ ਵਾਪਸ ਗਿਆ ਸੀ ਇੰਡੀਆ ਸਾਰੇ ਯੰਗ ਬੰਦੇ ਹੈਗੇ ਨੇ ਅਤੇ ਕਿਸ ਤਰ੍ਹਾਂ ਉਹਨਾਂ ਨੂੰ ਇਸ ਤਰ੍ਹਾਂ ਨਹੀਂ ਸੋਚਣਾ ਚਾਹੀਦਾ ਕਿ ਤੁਸੀਂ ਇੱਕ ਸਕੂਲ ਤੋਂ ਨਿਕਲ ਕੇ ਦੂਸਰੇ ਸਕੂਲ ਆ ਗਏ ਉਹਨਾਂ ਨੂੰ ਕ੍ਰੀਏਟਿਵਿਟੀ ਸਿਖਾਉਣੀ ਹੈਗੀ ਉਹਨਾਂ ਨੂੰ ਗਰੋ ਕਰਨਾ ਹੈ ਟੈਕਨੋਲੋਜੀ 'ਚ ਉਹਨਾਂ ਨੂੰ ਪੂਰਾ ਓਪਨਨੈਸ ਦੇਣੀ ਕਿ ਕੁਛ ਵੀ ਕਰ ਸਕਣ ਆਪਣੇ ਆਪ ਸੋ ਉਹ ਦੋ ਚੀਜ਼ਾਂ ਮਿਲ ਜਾਂ ਜਦੋਂ ਉਹ ਪੈਸ਼ਨ ਆਉਂਦਾ ਉੱਥੇ ਇੱਥੇ ਕਸਟਮਰ ਵੀ ਸਾਡਾ ਪੈਸ਼ਨ ਦੇਖਦਾ ਬਸ ਆਈ ਥਿੰਕ ਫੋਰ ਯੰਗ ਪੀਪਲ ਦੈਟਸ ਮਾਈ ਯੂ ਨੋ ਹਮੇਸ਼ਾ ਮੈਸੇਜ ਹੁੰਦਾ ਦੇਰ ਆਰ ਲੋਟ ਆਫ ਸਕੋਪ ਬਟ ਦਿਲ ਵਿੱਚ ਪੈਸ਼ਨ ਰੱਖੋ ਕਸਟਮਰ ਦਾ ਖਿਆਲ ਰੱਖੋ ਫਿਰ ਸਭ ਚੜ੍ਹਦੀ ਕਲਾ 'ਚ ਕਰੈਕਟ ਸੋ ਕਸਟਮਰ ਸੈਟਿਸਫੈਕਸ਼ਨ ਹੈ ਹਰ ਉਸ ਕਾਰਪੋਰੇਟ ਦੀ ਉਸ ਔਰਗਨਾਈਜੇਸ਼ਨ ਦੀ ਮਲਟੀਨੈਸ਼ਨਲ ਕੰਪਨੀਜ਼ ਦੀ ਇੱਕ ਹਮੇਸ਼ਾ ਗੋਲ ਹੁੰਦਾ ਕਿ ਸੈਟਿਸਫੈਕਸ਼ਨ ਜ਼ਰੂਰੀ ਹੈਗੀ ਹੈ ਅਤੇ ਮੈਨੂੰ ਲੱਗਦਾ ਕਿ ਹੁਣ ਸਾਨੂੰ ਵੀ ਤੁਹਾਡੀ ਸੈਟਿਸਫੈਕਸ਼ਨ ਦਾ ਧਿਆਨ ਰੱਖਣ ਦੀ ਲੋੜ ਹੈਗੀ ਹੈ ਤੁਹਾਡੀ ਸੈਟਿਸਫੈਕਸ਼ਨ ਤਦ ਹੋਏਗੀ ਜਦ ਅਸੀਂ ਥੋੜ੍ਹੀ ਜਿਹੀ ਨਿੱਕੀ ਜਿਹੀ ਬ੍ਰੇਕ ਤੁਹਾਡੇ ਤੋਂ ਲਵਾਂਗੇ ਇਜਾਜ਼ਤ ਲਵਾਂਗੇ ਪਾਣੀ ਦਾ ਘੁੱਟ ਤੁਸੀਂ ਭਰ ਲਓ ਤਦ ਤੱਕ ਮੈਂ ਵੀ ਮੌਸਮ ਬਹੁਤ ਵਧੀਆ ਮੈਨਹਟਨ ਸਿਟੀ ਦੇ ਵਿੱਚ ਹੋਇਆ ਹੋਇਆ ਕਾਫੀ ਪੀ ਲੈਣਾ ਮਿਲਦੇ ਹਾਂ ਬ੍ਰੇਕ ਤੋਂ ਬਾਅਦ ਸਤਿ ਸ਼੍ਰੀ ਅਕਾਲ ਭਾਜੀ ਹਾਵ ਯੂ ਗੁੱਡ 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 ਸੋ ਨਾਓ ਆਈ ਹੈਵ ਹਰਜੀਤ ਸਿੰਘ ਦੀ ਵਾਈਸ ਪ੍ਰੈਜ਼ੀਡੈਂਟ ਫੋਰ ਕੀਵੀ ਗਰੁੱਪ ਅਤੇ ਅੱਜ ਆਪਾਂ ਇਹਨਾਂ ਤੋਂ ਵੀ ਜਾਣਨ ਦੀ ਕੋਸ਼ਿਸ਼ ਕਰਾਂਗੇ ਸਭ ਤੋਂ ਪਹਿਲਾਂ ਮੈਂ ਇਸ ਸ਼ੋਅ ਦੀ ਸ਼ੁਰੂਆਤ ਹੀ ਇਹਨਾਂ ਦੇ ਨਾਲ ਕਰਨਾ ਚਾਹੁੰਦਾ ਸੋ ਕੀਵੀ ਗਰੁੱਪ ਆਖਿਰਕਾਰ ਹੈ ਕਿ ਅੱਜ ਬਿਜ਼ਨਸ ਆਫ ਦਾ ਵੀਕ ਦੇ ਵਿੱਚ ਅਸੀਂ ਜਿਹੜੀ ਇਸ ਔਰਗਨਾਈਜੇਸ਼ਨ ਦੇ ਨਾਲ ਤੁਹਾਨੂੰ ਤਾਰੂਫ ਕਰਵਾ ਰਹੇ ਹਾਂ ਉਹ ਆਖਿਰਕਾਰ ਕਰਦੀ ਕੀ ਹੈ ਸੋ ਵਨ ਆਫ ਦਾ ਕੋ ਫਾਊਂਡਰਸ ਆਫ EB-5 ਵੀਜ਼ਾ ਐਜ ਵੈਲ ਜੋ ਕਿ ਬਹੁਤ ਇੱਕ ਤਰੀਕੇ ਨਾਲ ਇਨਵੈਸਟਮੈਂਟ ਪਲਾਨ ਔਰ ਗ੍ਰੀਨ ਕਾਰਡ ਜਲਦੀ ਲੈਣ ਦਾ ਜਿਹੜਾ ਤਰੀਕਾ ਹੈਗਾ ਅਮੈਰੀਕਾ ਦੇ ਵਿੱਚ ਉਹਦੇ ਵੀ ਮਾਸਟਰ ਨੇ ਹਰਜੀਤ ਸੋ ਕਾਫੀ ਲੰਬੇ ਸਮੇਂ ਤੋਂ ਉਹਨਾਂ ਨੂੰ ਐਕਸਪੀਰੀਅੰਸ ਹੈਗਾ ਕਿ ਕਿਵੇਂ ਤੁਸੀਂ EB-5 ਵੀਜ਼ਾ ਸਰਵਿਸਿਜ ਦੇ ਜ਼ਰੀਏ ਤੁਸੀਂ ਅਮੈਰੀਕਾ ਦੇ ਵਿੱਚ ਗ੍ਰੀਨ ਕਾਰਡ ਹੋਲਡਰ ਬਣ ਸਕਦੇ ਹੋ ਕਾਫੀ ਸਾਰੇ ਇਹਨਾਂ ਨੇ EB-5 ਵੀਜ਼ਾ ਵੀ ਕਰਾਏ ਹਨ ਔਰ ਇਹ ਵਰਕ ਕਿਵੇਂ ਕਰਦਾ ਉਹਦੇ ਬਾਰੇ ਵੀ ਅਸੀਂ ਜਾਣਾਂਗੇ ਫਸਟ ਆਫ ਆਲ ਮਿਸਟਰ ਸਿੰਘ ਆਈ ਵੁੱਡ ਲਵ ਟੂ ਯੂ ਨੋ ਥੈਂਕ ਯੂ ਬਿਕੋਜ਼ ਯੂ ਗੇਵ ਮੀ ਯੋਰ ਪ੍ਰੀਸ਼ੀਅਸ ਟਾਈਮ ਫੋਰ ਦਿਸ ਯੂ ਨੋ ਸ਼ੋਅ ਐਂਡ ਆਈ ਵੁੱਡ ਲਵ ਟੂ ਨੋ ਅਬਾਊਟ ਯੂ ਨੋ ਦੀ EB-5 ਵੀਜ਼ਾ ਐਂਡ ਆਫ ਕੋਰਸ ਅਬਾਊਟ ਕੀਵੀ ਗਰੁੱਪ ਸੋ ਪਹਿਲਾਂ ਤਾਂ ਭਾਅ ਜੀ ਥੈਂਕ ਯੂ ਤੁਹਾਡਾ ਬਹੁਤ ਬਹੁਤ ਸਾਰੇ ਦਰਸ਼ਕਾਂ ਨੂੰ ਜਿੱਥੇ ਬੈਠਿਆ ਮੇਰੀ ਪਿਆਰ ਭਲੀ ਸਤਿ ਸ਼੍ਰੀ ਅਕਾਲ ਆਪਾਂ ਜਦੋਂ ਵੀ ਕੋਈ ਵੀ ਬਿਜ਼ਨਸ ਸ਼ੁਰੂ ਕਰਦੇ ਹਾਂ ਰਾਈਟ ਆਪਾਂ ਨੂੰ ਪਤਾ ਹੋਣਾ ਚਾਹੀਦਾ ਵੀ ਉਹ ਬਿਜ਼ਨਸ ਨੇ ਜਾਣਾ ਕਿੱਥੇ ਆ ਔਰ ਉਸ ਬਿਜ਼ਨਸ ਨੂੰ ਸਕੇਲ ਕਰਨ ਲਈ ਸਾਨੂੰ ਕਿਸ ਤਰੀਕੇ ਨਾਲ ਕਦੋਂ ਫੰਡਿੰਗ ਚਾਹੀਦੀ ਆ ਫੰਡਿੰਗ ਲੈ ਕੇ ਸਾਡੀ ਵਿਜ਼ਨ ਕੀ ਆ ਦਿਨ ਦੇ ਲੋਕਾਂ ਕੋਲ ਪੈਸੇ ਲੈ ਲਏ ਕੰਪਨੀ ਵਿੱਚ ਪੈਸੇ ਆ ਗਏ ਪੈਸੇ ਲੈ ਕੇ ਉਹਦਾ ਕੁਛ ਬਣਾਉਣਾ ਵੀ ਆ ਰਾਈਟ ਹੁਣ ਘਰ ਆਪਾਂ ਰੋਟੀ ਬਣਾਉਣੀ ਆ ਆਟਾ ਲੈ ਕੇ ਆਉਂਦੇ ਹਾਂ ਰਾਈਟ ਆਟਾ ਨੂੰ ਪਹਿਲਾਂ ਪਾਣੀ ਪਾਉਣਾ ਪੈਂਦਾ ਫਿਰ ਗੁੰਨਣਾ ਇਹ ਵੀ ਰੋਟੀਆਂ ਉਨਾ ਹੀ ਪਕਾਉਂਗੇ ਜਿੰਨੇ ਕਿ ਘਰ 'ਚ ਖਾਣਗੇ ਦਰਸ਼ਕ ਉੱਦਾਂ ਹੀ ਬਿਜ਼ਨਸ ਆਈਡੀਆ ਰਾਈਟ ਸੋ ਕਹਿਣ ਦਾ ਮਤਲਬ ਕਿ ਰਾਕੇਸ਼ ਗੁਪਤਾ ਜੋ ਇਹਨਾਂ ਦੇ ਕੰਪਨੀ ਦੇ CEO ਐਂਡ ਫਾਊਂਡਰਸ ਨੇ ਉਹਨਾਂ ਨੇ ਕੀ ਕੀਤਾ ਉਹਨਾਂ ਨੇ ਪਹਿਲੀ ਜਿਹੜੀ ਆਪਣੀ ਕੰਪਨੀ ਸੀ ਅਵਤਾਰਾ ਨਾਂ ਦੀ ਕੰਪਨੀ ਸੀ ਉਹ ਕੰਪਨੀ ਨੂੰ ਗਰੋ ਕੀਤਾ ਉਹ ਉਹਨਾਂ ਦਾ ਬੈਕਗਰਾਊਂਡ ਓਰੇਕਲ ਆਲਰੇਡੀ ਟੈਕ ਬੈਕਗਰਾਊਂਡ ਸੀਗਾ ਰਾਈਟ ਉਹਨਾਂ ਨੇ ਉੱਥੋਂ ਆਪਣਾ ਐਕਸਪੀਰੀਅੰਸ ਲੈ ਕੇ ਦੇਖਿਆ ਕਿ ਇੱਕ ਪਬਲਿਸ਼ਿੰਗ ਸਪੇਸ ਦੇ ਵਿੱਚ ਵੀ ਇੱਕ ਨੀਡ ਆ ਟੈਕਨੋਲੋਜੀ ਦੀ ਉਹਨਾਂ ਨੇ ਉਹ ਟੈਕਨੋਲੋਜੀ ਡਿਵੈਲਪ ਕੀਤੀ ਸੈਕਿੰਡਲੀ ਉਹ ਬੰਦਾ ਕਮੈਂਡੇਬਲ ਆ ਉਹਨਾਂ ਕੀ ਕੀਤਾ ਜਿਹੜਾ ਟੈਲੈਂਟ ਉਹਦੇ ਕੋਲ ਨਹੀਂ ਸੀਗਾ ਉਹਨਾਂ ਜਾ ਕੇ ਸਾਡੇ ਗੁਰਵਿੰਦਰ ਭਾਅ ਜੀ ਜੋ ਕਿ CTO ਚੀਫ ਟੈਕਨੋਲੋਜੀ ਆਫਿਸਰ ਅਤੇ ਚੀਫ ਆਪਰੇਟਿੰਗ ਆਫਿਸਰ ਉਹਨਾਂ ਨੂੰ ਹਾਇਰ ਕੀਤਾ ਵੀ ਇਹ ਕੰਪਲੀਮੈਂਟਰੀ ਬਿਜ਼ਨਸ ਕਿੱਦਾਂ ਬਣਾਇਆ ਬਾਅਦ ਵਿੱਚ ਉਹਨਾਂ ਨੇ ਇੱਕ ਪਿਕਚਰ ਬਣਾਈ ਵੀ ਮੇਰੇ ਕੋਲ ਫਾਈਨੈਂਸ ਇਹ ਬੰਦੇ ਕੋਲ ਟੈਕਨੋਲੋਜੀ ਦਾ ਬੈਕਗਰਾਊਂਡ ਆ ਹੁਣ ਮੈਂ ਇਹ ਕੰਪਨੀ ਨੂੰ ਕਿੱਥੇ ਲੈ ਕੇ ਜਾਣਾ ਚਾਹੁੰਦਾ 5 ਸਾਲਾਂ ਵਿੱਚ ਫਿਰ ਉਹਨਾਂ ਨੇ ਜਾ ਕੇ 1996 ਦੇ ਵਿੱਚ ਜਾ ਕੇ ਪੈਸਾ ਰੇਜ਼ ਕੀਤਾ ਪਹਿਲੀ ਵਾਰੀ ਕੰਪਨੀ ਫਿਰ ਉਹਨਾਂ ਨੇ ਦੇਖਿਆ ਵੀ ਮੈਨੂੰ ਇਹ ਬਿਜ਼ਨਸ ਨੂੰ ਗਰੋ ਕਰਨ ਲਈ ਮੈਂ ਕੰਪਨੀ ਉਹ ਖਰੀਦਣ ਲੱਗ ਗਏ ਵੀ ਇਹ ਬਿਜ਼ਨਸ ਤਾਂ ਹੀ ਗਰੋ ਹੋਊਗਾ ਇੱਕ ਤੋਂ ਲੈ ਕੇ 5,000 ਬੰਦੇ ਦਾ ਇੰਪਲੋਈ ਰੱਖਣਾ ਇੱਕ ਛੋਟੀ ਗੱਲ ਨਹੀਂ ਹੈਗੀ ਰਾਈਟ ਯੂ ਅੰਡਰਸਟੈਂਡ ਇਟ ਟੇਕਸ ਟਾਈਮ ਐਫਰਟ ਮੋਸਟ ਆਫ ਆਲ ਇਟ ਟੇਕਸ ਮਨੀ ਉਹਨਾਂ ਨੇ ਹੁਣ ਕੰਪਨੀ 2012 ਵਿੱਚ ਕੀਵੀ ਡੈਕ ਗਰੁੱਪ ਸ਼ੁਰੂ ਕੀਤਾ ਸੀ ਥੋੜ੍ਹਾ ਪੈਸਾ ਆਪਣਾ ਲਾਇਆ ਬਿਜ਼ਨਸ ਨੂੰ ਅਟਰੈਕਟ ਕਰਕੇ ਇੱਕ ਛੋਟੀਆਂ ਕੰਪਨੀਆਂ ਤੁਸੀਂ ਉਬਰ ਦੇਖਦੇ ਹਾਂ
ਜਾਂ ਗੂਗਲ ਦੇਖਦੇ ਜਾਂ ਐਪਲ ਦੇਖਦੇ, ਕਿਸੇ ਨਾ ਕਿਸੇ ਟਾਈਮ 'ਤੇ ਕਿਸੇ ਨੇ ਇਸ ਕੰਪਨੀ ਤੋਂ ਇੱਕ ਪੇਪਰ ਦੇ ਉੱਤੇ ਉਸ ਕੰਪਨੀ ਨੂੰ ਫੰਡ ਕੀਤਾ ਸੀ। ਇੱਦਾਂ ਹੀ ਸਟੋਰੀ ਜਿਹੜੀ ਉਹ ਕੀਵੀ ਟੈਕ ਦੀ ਹੈ। ਇਹ ਬੰਦੇ ਅੱਜ ਤੱਕ $25 million ਰੇਜ਼ ਕਰ ਚੁੱਕੇ ਆ। ਇਹ ਆਲਰੇਡੀ 6 ਕੰਟਰੀਆਂ ਵਿੱਚ ਬਿਜ਼ਨਸ ਕਰਦੇ ਆ, ਓਵਰ 500-600 ਇੰਪਲੋਈਸ ਆ, ਰਾਈਟ। ਅਤੇ ਇਹਨਾਂ ਦੀ ਜਿਹੜੀ ਟਾਪ ਲਾਈਨ ਹੈ ਇਸ ਗਰੋਇੰਗ ਐਕਸਪੋਨੈਂਸ਼ਲੀ। ਤਾਂ ਜਦੋਂ ਇਹਨਾਂ ਨੇ ਮੈਨੂੰ ਹਾਇਰ ਕੀਤਾ ਕਿ ਹਰਜੀਤ ਇਹ ਸਾਡੇ ਕੋਲ ਬਿਜ਼ਨਸ ਅਪਰਚੁਨਿਟੀ ਆ, ਵੀ ਸਾਡੇ ਲਈ ਕੈਪੀਟਲ ਰੇਜ਼ ਕਰ ਔਰ ਇਸ ਲਈ EB-5 ਪ੍ਰੋਗਰਾਮ ਨੂੰ ਅਟਰੈਕਟ ਕਰ, ਕਿਉਂਕਿ ਇਹਨਾਂ ਦੀ ਕੰਪਨੀ ਜਿਸ ਏਰੀਏ ਦੇ ਵਿੱਚ ਅਸੀਂ ਮਨਹੱਟਨ ਦੇ ਵਿੱਚ ਹੈਗੇ ਹਾਂ, ਇਹ EB-5 ਫੰਡਿੰਗ ਨੂੰ ਦੂਜੀ ਅਟਰੈਕਟ ਕਰਦੀ। ਹੁਣ ਲੋਕਾਂ ਨੂੰ ਇਹ ਨਹੀਂ ਪਤਾ ਹੈਗਾ ਕਿ EB-5 ਹੈ ਕੀ ਆ। EB-5 ਕੀ ਆ? ਪਹਿਲਾਂ ਅੱਜ ਤੋਂ November 2021 ਤੋਂ ਪਹਿਲਾਂ ਇਹ $5 lakh ਦੀ ਇਨਵੈਸਟਮੈਂਟ ਨਾਲ ਗ੍ਰੀਨ ਕਾਰਡ ਮਿਲਦਾ ਸੀ। ਅੱਜ ਦੀ ਡੇਟ ਵਿੱਚ ਜੇ ਤੁਸੀਂ $9 lakh ਲਾਉਂਦੇ ਹੋ, ਇੱਕ ਹਸਬੈਂਡ ਵਾਈਫ ਅਤੇ ਜਿਹੜੇ ਬੱਚੇ 21 ਤੋਂ ਥੱਲੇ ਆ ਉਹਨਾਂ ਨੂੰ ਗ੍ਰੀਨ ਕਾਰਡ ਮਿਲਦਾ। ਕੀਵੀ ਟੈਕ ਇੱਕ ਪ੍ਰੋਫਿਟੇਬਲ ਕੰਪਨੀ ਹੈ, ਰਾਈਟ। ਕਹਿਣ ਦਾ ਮਤਲਬ ਕਿ ਤੁਸੀਂ ਇਹਦੇ ਵਿੱਚ $9 lakh ਇਨਵੈਸਟਮੈਂਟ ਕਰਕੇ ਆਪਣੇ ਬੱਚਿਆਂ ਨੂੰ ਆਪ ਗ੍ਰੀਨ ਕਾਰਡ ਲੈ ਸਕਦੇ ਹਾਂ। ਜੇ ਤੁਸੀਂ ਇੱਥੇ ਹੈਗੇ ਆ, ਤੁਸੀਂ ਜਿਹੜਾ ਆਪਣਾ H-1B ਜਾਂ L-1 ਆ ਉਹਨੂੰ ਕਨਵਰਟ ਕਰ ਸਕਦੇ ਹਾਂ EB-5 ਦੇ ਵਿੱਚ, ਰਾਈਟ। ਉਹਦੀ ਜਾਣਕਾਰੀ ਲਈ ਤੁਸੀਂ ਮੈਨੂੰ ਕੰਟੈਕਟ, ਆਬਵੀਅਸਲੀ ਜਸ ਪੰਜਾਬੀ ਥੱਲੇ ਬੈਨਰ ਡਿਸਪਲੇ ਕਰ ਰਿਹਾ, ਤੁਸੀਂ ਮੈਨੂੰ ਕੰਟੈਕਟ ਕਰ ਸਕਦੇ ਹਾਂ ਔਰ ਤੁਸੀਂ ਕੰਪਨੀ ਵਿੱਚ ਵੀ ਇਨਵੈਸਟਮੈਂਟ ਕਰ ਸਕਦੇ ਹੋ ਔਰ ਤੁਸੀਂ EB-5 ਪ੍ਰੋਗਰਾਮ ਦੇ ਵਿੱਚ ਵੀ ਇਨਵੈਸਟਮੈਂਟ ਕਰ ਸਕਦੇ ਹੋ। ਉਹ ਮੈਂ ਤੁਹਾਨੂੰ ਅੱਗੇ ਹੋਰ ਜਾਣਕਾਰੀ ਦਿੰਦਾ ਇਸ ਗਰੁੱਪ ਦੀ। ਬਿਲਕੁਲ। ਸੋ ਜਿਹੜਾ TV ਸਕਰੀਨ ਦੇ ਉੱਤੇ ਇਸ ਟਾਈਮ ਨੰਬਰ ਚੱਲ ਰਿਹਾ, ਉਸ ਨੰਬਰ ਦੇ ਉੱਤੇ ਕਾਲ ਕਰਕੇ ਤੁਸੀਂ ਵਧੇਰੀ ਜਾਣਕਾਰੀ ਲੈ ਸਕਦੇ ਹੋ, ਜਾਂ ਫਿਰ ਤੁਸੀਂ ਹਰਜੀਤ ਸਿੰਘ ਹੋਰਾਂ ਨਾਲ ਰਾਬਤਾ ਕਾਇਮ ਕਰਕੇ ਫ੍ਰੀ ਪਰਸਨਲ ਕੰਸਲਟੇਸ਼ਨ ਜਿਹੜੀ ਆ ਉਹ ਵੀ ਲੈ ਸਕਦੇ ਹੋ। ਮੈਨਹੈਟਨ ਬਕਾਇਦਾ ਨਿਊਯਾਰਕ ਦੇ ਵਿੱਚ ਇਹਨਾਂ ਦਾ ਬਹੁਤ ਹੀ ਵਧੀਆ ਸੋਹਣੀ ਜਗ੍ਹਾ ਦੇ ਵਿੱਚ ਇਹਨਾਂ ਦਾ ਆਫਿਸ ਬਣਿਆ ਹੋਇਆ, ਇੱਥੇ ਆ ਕੇ ਵੀ ਤੁਸੀਂ ਇਹਨਾਂ ਨਾਲ ਮੁਲਾਕਾਤ ਕਰ ਸਕਦੇ ਹੋ। ਇਜ਼ ਆਲਵੇਜ਼ ਅਵੇਲੇਬਲ ਫੋਰ ਜਸ ਪੰਜਾਬੀ ਵੀਅਰਸ ਐਂਡ ਐਬਸੋਲੂਟਲੀ। ਸੋ ਮੈਂ ਹੋਰ ਜਾਣਨਾ ਚਾਹਾਂਗਾ, ਯੂ ਨੋ, ਕਿ EB-5 ਵੀਜ਼ਾ ਹੁਣ ਸਾਡੇ ਜਿਹੜੇ ਦਰਸ਼ਕ ਨੇ ਉਹ ਆਪਣੇ ਰਿਸ਼ਤੇਦਾਰਾਂ ਨੂੰ ਬੁਲਾਉਣਾ ਚਾਹੁੰਦੇ ਨੇ, ਰਾਈਟ, ਕਿਸੇ ਕਾਰਨ ਉਹਨਾਂ ਦੇ ਵੀਜ਼ੇ ਨਹੀਂ ਲੱਗਦੇ ਜਾਂ ਕੋਈ ਪ੍ਰੋਬਲਮ ਆ ਜਾਂਦੀ ਹੈ, ਸੋ EB-5 ਦੇ ਜ਼ਰੀਏ ਕਿਵੇਂ ਬੁਲਾ ਸਕਦੇ ਹਾਂ? ਦੇਖੋ, EB-5 ਸਿੰਪਲੀ ਕੀ ਆ? ਇੱਕ ਇਨਵੈਸਟਮੈਂਟ ਸਕੀਮ ਆ US ਗਵਰਨਮੈਂਟ। ਇਹ 1990 ਵਿੱਚ ਉਹਨਾਂ ਨੇ ਸ਼ੁਰੂ ਕੀਤੀ ਸੀ ਜਦੋਂ USA ਦੀ ਇਕਾਨਮੀ ਬਹੁਤ ਥੱਲੇ ਸੀ, ਰਾਈਟ। ਉਹਨਾਂ ਨੇ ਆਪਣੀ ਇਕਾਨਮੀ ਨੂੰ ਬੂਸਟ ਕਰਨ ਲਈ ਇਹ ਪ੍ਰੋਗਰਾਮ ਕਰ ਲਿਆ ਸੀ, EB ਇੰਪਲੋਇਮੈਂਟ ਬੇਸਡ ਕੈਟਾਗਰੀ 5 ਪ੍ਰੋਗਰਾਮ। ਸੋ ਇਹਦੇ ਵਿੱਚ ਸਿੰਪਲ ਕੀ ਆ, $9 lakh ਦੀ ਇਨਵੈਸਟਮੈਂਟ ਆ, ਜਾਂ ਇੱਕ ਕੀਵੀ ਟੈਕ ਵਰਗੀ ਗਰੁੱਪ ਕੰਪਨੀ ਹੁੰਦੀ ਆ ਉਹਦੇ ਵਿੱਚ ਲਾ ਕੇ ਉਹ ਦੇਖਦੇ ਆ ਵੀ 10 ਇੰਪਲੋਈ ਹੁੰਦੇ ਆ, ਜਾਂ ਤੁਸੀਂ ਪਰਟੀਕੁਲਰ ਏਰੀਏ ਦੇ ਵਿੱਚ ਦੇਖਦੇ ਵੀ ਉਹਦਾ ਇੰਪੈਕਟ ਕੀ ਹੁੰਦਾ ਉਸ ਇਨਵੈਸਟਮੈਂਟ ਦਾ। ਜਿੱਦਾਂ ਕਿ ਆਹ ਜਿਹੜੀ ਕੰਪਨੀ ਆ ਐਕਸਪੋਨੈਂਸ਼ਲੀ ਗਰੋ ਕਰਦੀ ਆ, ਉਹ ਇਹਦੇ ਨੰਬਰ ਜਿਹੜੇ ਵੀ ਇਹਦਾ ਰੈਵਨਿਊ 'ਤੇ ਕਿੱਦਾਂ ਇੰਪੈਕਟ ਕਰਦੀ, ਉਹ ਸਾਡਾ ਕੰਮ ਆ। ਸਾਡੇ ਅਟਰਨੀਸ ਟਾਪ ਟੀਅਰ ਲਾਅ ਫਰਮਸ ਆ USA ਦੇ ਵਿੱਚ, ਰਾਈਟ। ਸੋ ਸਿੰਪਲੀ ਉਹ ਪ੍ਰੋਗਰਾਮ 'ਚ ਇਨਵੈਸਟ ਕਰਕੇ ਉਹਨਾਂ ਦੀ ਐਪਲੀਕੇਸ਼ਨ ਫਾਈਲ ਹੋ ਜਾਂਦੀ ਆ। ਐਪਲੀਕੇਸ਼ਨ ਅਪਰੂਵ ਹੋਣ ਲਈ 24 ਤੋਂ ਲੈ ਕੇ 36 ਮਹੀਨੇ ਲੱਗਦੇ। ਜਦੋਂ ਤੁਹਾਡੀ ਐਪਲੀਕੇਸ਼ਨ ਅਪਰੂਵਲ ਹੋ ਜਾਂਦੀ ਆ, ਤੁਸੀਂ ਇੱਕ ਲਾਈਨ ਵਿੱਚ ਵੇਟ ਕਰਦੇ, ਜਿੱਦਾਂ ਕਦੇ ਆਪਾਂ ਬਰਗਰ ਪੀਜ਼ਾ ਜਾਂ ਕੁਛ ਲੈਂਦੇ ਹਾਂ, ਉਹਦੇ ਵਿੱਚ ਤੁਸੀਂ ਆਪਣੀ ਜਿਹੜੀ ਐਪਲੀਕੇਸ਼ਨ ਆ ਉਹ ਟਰੈਕ ਕਰ ਸਕਦੇ ਹਾਂ US ਦੇ ਗਵਰਨਮੈਂਟ ਦੀ ਵੈਬਸਾਈਟ 'ਤੇ ਜਾ ਕੇ। ਜਿਹੜੀ ਅੱਜ ਦੀ ਵੇਟਿੰਗ ਟਾਈਮ ਆ, ਸਪੈਸ਼ਲੀ ਜਿਹੜਾ ਇੰਡੀਅਨ ਵਿੱਚ, ਇੰਡੀਆ ਵਿੱਚ ਪੈਦਾ ਹੋਇਆ, ਉਹਦੀ ਵੇਟਿੰਗ ਟਾਈਮ ਹੈਗੀ ਆ ਅਪਰੋਕਸੀਮੇਟਲੀ 7 ਸਾਲ। ਬਾਕੀ ਤੁਹਾਨੂੰ ਕਿਸੇ ਅਟਰਨੀ ਨਾਲ ਕਨੈਕਟ ਕਰਕੇ ਤੁਹਾਨੂੰ ਮੋਰ ਐਕੂਰੇਟ ਦੱਸੂਗਾ। ਜੇ ਤੁਸੀਂ ਕੋਈ ਵੀ ਪੰਜਾਬੀ ਮੇਰਾ ਵੀਰ ਜਾਂ ਨਿਊਜ਼ੀਲੈਂਡ, ਆਸਟ੍ਰੇਲੀਆ ਜਾਂ ਦੁਬਈ ਜਾਂ ਮਿਡਲ ਈਸਟ ਜਾਂ ਕਿਸੇ ਹੋਰ ਕੰਟਰੀ ਵਿੱਚ ਪੈਦਾ ਹੋਇਆ, ਜਾਂ ਫੋਰ ਐਗਜ਼ਾਮਪਲ ਮੇਰੇ ਵੀਰ ਜਿਹੜੇ ਕੈਨੇਡਾ ਵਿੱਚ ਬੈਠੇ ਨੇ, ਉਹ ਆਪਣੀ ਫੈਮਿਲੀ ਨੂੰ ਇੱਥੇ ਮਿਲਣਾ ਚਾਹੁੰਦੇ ਜਾਂ ਯੂਨਾਈਟ ਹੋਣਾ ਚਾਹੁੰਦੇ ਆ, ਰਾਈਟ, ਉਹਨਾਂ ਲਈ ਉਹ ਜਿਹੜਾ ਵੇਟਿੰਗ ਟਾਈਮ ਆ, ਰਾਈਟ, ਇਟਸ ਉਹ ਜਾਣੀ ਜਦੋਂ ਤੁਹਾਡੀ ਐਪਲੀਕੇਸ਼ਨ ਪ੍ਰੋਸੈਸ ਹੁੰਦੀ ਆ, ਤੁਹਾਡੀ ਲਾਈਨ ਬਹੁਤ ਹੀ ਕੁਇਕਲੀ ਮੂਵ ਹੁੰਦੀ ਆ। ਇਹ ਹੈਗਾ 10,000 ਵੀਜ਼ੇ ਅਲੋਟ ਕੀਤੇ ਜਾਂਦੇ ਆ, 7% ਪਰ ਕੰਟਰੀ, ਅਤੇ ਇਸ ਕਰਕੇ ਇੰਡੀਆ, ਚਾਈਨਾ, ਵੀਅਟਨਾਮ, ਕੋਰੀਆ ਐਂਡ ਫਿਲੀਪੀਨ ਉੱਥੇ ਵੇਟਿੰਗ ਟਾਈਮ ਆ, ਜਿਹੜੀਆਂ ਬਾਕੀ ਕੰਟਰੀਆਂ, ਰਾਈਟ, ਉਹ ਬਿਲਕੁਲ ਹੀ ਓਪਨ ਨੇ। ਓਕੇ, ਸੇ ਸੋ ਜਿਹੜੀਆਂ ਹੋਰ ਨੇਬਰਿੰਗ ਕੰਟਰੀਜ਼ ਨੇ ਅਮੈਰੀਕਾ ਦੇ ਆਲੇ ਦੁਆਲੇ, ਅਤੇ ਉੱਥੇ ਤੁਹਾਨੂੰ ਜ਼ਿਆਦਾ ਵੇਟ ਕਰਨ ਦੀ ਲੋੜ ਨਹੀਂ ਹੈਗੀ। ਬਿਲਕੁਲ ਸਹੀ ਸਰ। ਜਿਹੜੀਆਂ ਚਾਈਨਾ ਐਂਡ ਇੰਡੀਆ, ਵੀਅਟਨਾਮ, ਕੋਰੀਆ, ਫਿਲੀਪੀਨਸ ਕੰਟਰੀ, ਇਹ 5-6 ਕੰਟਰੀਆਂ ਨੇ ਜਿਹੜੀਆਂ ਕਿ ਜ਼ਿਆਦਾ ਵੇਟਿੰਗ ਟਾਈਮ ਆ। ਜਿਹੜੀਆਂ ਬਾਕੀਆਂ ਕੰਟਰੀਆਂ, ਉਹਨਾਂ ਵਿੱਚ ਜਦੋਂ ਤੁਹਾਡੀ ਐਪਲੀਕੇਸ਼ਨ ਪ੍ਰੋਸੈਸ ਹੋਗੀ, ਯੂ ਮੂਵ ਫੈਸਟਰ ਦੈਨ ਐਨੀਬਾਡੀ ਐਲਸ। ਕਾਤੇ ਉਹ ਚਾਹੁੰਦੇ ਆ ਵੀ ਇਸ, ਦੇਖੋ, ਅਮੈਰੀਕਾ ਇਜ਼ ਬਿਲਡ ਵਿਦ ਇਮੀਗ੍ਰੈਂਟਸ। ਆਪਾਂ ਸਾਰੇ ਕਿਤੋਂ ਨਾ ਕਿਤੇ, ਉਹ ਚਾਹੁੰਦੇ ਸਾਡੀ ਕੰਟਰੀ ਵਿੱਚ ਡਿਵਰਸ ਪਾਪੂਲੇਸ਼ਨ। ਵਾਈ? ਬਿਕੋਜ਼ ਵੀ ਆਰ ਦਾ ਫੈਬਰਿਕ ਆਫ ਦਿਸ ਕੰਟਰੀ। ਪਰਸਨ ਲਾਈਕ ਰਕੇਸ਼ ਗੁਪਤਾ, ਹੂਜ਼ ਫਾਦਰ ਕੇਮ 1940, ਆਪਾਂ ਸੋਚ ਵੀ ਨਹੀਂ ਸਕਦੇ 1947 ਦੇ ਇਹਨਾਂ ਦੇ ਫਾਦਰ ਇੱਥੇ ਆਏ ਹੋਏ ਆ, ਰਾਈਟ। ਉਹਨਾਂ ਨੇ ਆ ਕੇ ਉਹ ਹਾਇਓ ਸਟੇਟ ਐਕਤੀ, ਜਿਹੜਾ ਐਕਤੀ ਆਪਣੇ ਨੰਬਰ ਵਨ ਆਫ ਦਾ ਪ੍ਰੋਮੀਨੈਂਟ ਯੂਨੀਵਰਸਿਟੀਜ਼ ਇਨ ਦਾ ਕੰਟਰੀ, ਉਹ ਉੱਥੇ ਗਏ। ਇੱਕ ਇਮੀਗ੍ਰੈਂਟ ਦਾ ਮੁੰਡਾ ਇੱਥੇ ਆ ਕੇ ਸੈਕਿੰਡ ਕੰਪਨੀ ਸਟਾਰਟ ਕਰ ਰਿਹਾ, ਰਾਈਟ ਜੀ। ਐਂਡ ਦੈਟਸ ਵਾਟ ਅਮਰੀਕਾ ਵਾਂਟਸ ਇਜ਼ ਕਰੈਕਟ, ਬਿਲਡ ਇਸ ਕੰਟਰੀ ਵਿਦ ਇਮੀਗ੍ਰੈਂਟਸ ਡਾਇਵਰਸਿਟੀ। ਅਜੀਤ, ਇਹ ਤਾਂ ਗੱਲ ਹੋ ਗਈ EB-5 ਵੀਜ਼ਾ ਦੇ ਬਾਰੇ। ਨਾਓ ਆਈ ਵੁੱਡ ਲਵ ਟੂ ਨੋ, ਹੁਣ ਸਾਡੇ ਕਈ ਦਰਸ਼ਕਾਂ ਦੇ ਘਰ ਦੇ ਵਿੱਚ, ਮੈਨੂੰ ਪਤਾ ਹੈਗਾ ਸਾਡੇ ਜਿਹੜੇ ਦਰਸ਼ਕ ਨੇ ਉਹ ਵਾਕਈ ਹੀ ਬੜੇ ਦਲੇਰ ਨੇ, ਉਹਨਾਂ ਦੇ ਘਰ ਦੇ ਵਿੱਚ ਸਪੇਅਰ ਮਨੀ ਪਿਆ, ਇਨਸਟੈਡ ਆਫ ਪੁਟਿੰਗ ਯੂ ਨੋ ਇਨ ਟੂ ਦਾ ਬੈਂਕ, ਵਟ ਆਰ ਦੀ ਅਦਰ ਆਪਸ਼ਨਸ ਸੋ ਦੇ ਕੈਨ ਯੂ ਨੋ ਇਨਵੈਸਟ ਦੇਅਰ ਮਨੀ
ਐਂਡ ਦੈਨ ਦੇ ਕੈਨ ਬਿਲਡ ਦੇਅਰ ਮਨੀ। ਸੀ ਇਹ ਕੰਟਰੀ ਦੇ ਵਿੱਚ ਜੇ ਤੁਸੀਂ ਬੈਂਕਾਂ ਵਿੱਚ ਪੈਸਾ ਰੱਖਦੇ ਹੋ ਨਾ, ਇੱਕ ਸਾਲ ਦਾ ਯੀਲਡ ਮਸੀਂ ਕਿਤੇ 1% ਦੇ ਲਾਗੇ ਛਾਗੇ ਨਹੀਂ ਹੁੰਦਾ। ਹੁਣ ਜੇ ਆਪਾਂ ਯੂਰਪ ਦੇਖੀਏ, ਉੱਥੇ ਨੈਗੇਟਿਵ ਇੰਟਰਸਟ ਰੇਟ ਆ, ਰਾਈਟ ਨਾ। ਦੇਖੋ ਜਿਹੜੇ ਇਸ ਕੰਟਰੀ ਵਿੱਚ ਆਪਾਂ ਨੂੰ ਹੋਰ ਆਪਸ਼ਨ ਲੱਭਣੇ ਚਾਹੀਦੇ ਜਿਹੜੇ ਸਾਡਾ ਪੈਸਾ ਗਰੋ ਕਰੇ। ਜਿਹੜੀ ਕੰਪਨੀ ਕੀਵੀ ਟੈਕ ਜਾਂ ਇੱਦਾਂ ਦੀਆਂ ਹੋਰ ਅਲਾਈ ਕੰਪਨੀ ਹੁੰਦੀ ਆ, ਰਾਈਟ, ਉਹ 7-8-9% ਰਿਟਰਨ ਦਿੰਦੀਆਂ ਪੈਸਾ, ਔਰ ਉਹਨਾਂ ਦੀ ਬੈਲੈਂਸ ਸ਼ੀਟ ਉਹਨਾਂ ਨੂੰ ਬੈਕ ਕਰਦੀ ਹੈ, ਰਾਈਟ। ਔਰ ਇਸੇ ਕਰਕੇ ਜਿਹੜੇ ਘਰੇ ਬੈਠੇ ਬੰਦੇ, ਰਾਈਟ, ਉਹਨਾਂ ਨੂੰ ਯੂ ਹੈਵ ਟੂ ਹੈਵ ਏ ਗਰੁੱਪ ਆਫ ਗੁੱਡ ਨੈਟਵਰਕ ਅਰਾਊਂਡ ਯੂ, ਏ ਗੁੱਡ ਅਕਾਊਂਟੈਂਟ, ਲੋਇਰ, ਜਿਹੜੇ ਤੁਹਾਨੂੰ ਇਹ ਇਨਵੈਸਟਮੈਂਟ ਅਪਰਚੁਨਿਟੀ ਨੂੰ ਦਿਖਾ ਸਕੇ। ਸੋ ਮੇਰਾ ਇਹ ਪੰਜਾਬੀ ਮੇਰੇ ਭੈਣ ਭਰਾ ਜਿੱਥੇ ਵੀ ਬੈਠਾ, ਜਿਹੜਾ ਕੋਈ ਇਨਵੈਸਟ ਕਰਨਾ ਸੋਚਦਾ ਹੈ, ਉਹਨੂੰ ਅਸੀਂ ਗਾਈਡ ਕਰ ਸਕਦੇ ਹਾਂ ਵੀ ਇਨਵੈਸਟਮੈਂਟ ਕਿੱਦਾਂ ਦੀਆਂ ਚੀਜ਼ਾਂ ਵਿੱਚ ਕਰਨੀ। ਹੋਰ ਵੀ ਬਹੁਤ ਸੇਫ ਤਰੀਕੇ ਨੇ, ਇੱਕ ਬੈਂਕ ਵਿੱਚ ਪੈਸੇ ਪਏ, ਜੇ ਇਨਫਲੇਸ਼ਨ ਰੇਟ ਨਾਲ ਕੰਪੇਅਰ ਕਰੀਏ ਤਾਂ ਆਪਾਂ ਪੈਸਾ ਲੋਸਟ ਹੀ ਕਰਦੇ ਹਾਂ, ਬਣਾਉਂਦੇ ਆਪਾਂ ਕੁਛ ਹੈ ਨਹੀਂ। ਹਾਂਜੀ, ਜੇ ਮੈਨੂੰ ਫੋਰ ਐਗਜ਼ਾਮਪਲ $200,000 ਇਨਵੈਸਟ ਕਰਨਾ ਹੈ, ਅਤੇ ਮੈਂ ਆਪਣਾ ਉਹ ਕਿੱਥੇ ਇਨਵੈਸਟ ਕਰਾਂ ਔਰ ਉਹ ਕਿਵੇਂ ਮੇਰਾ ਮਨੀ ਕਿੰਨੇ ਟਾਈਮ 'ਚ ਰੇਸ ਹੋ ਕੇ ਮੈਨੂੰ ਰਿਜ਼ਲਟ ਦਿਖਾਊਗਾ? ਸੋ ਦੇਖੋ, ਇਹ ਪਲੇਸਮੈਂਟ 'ਤੇ ਡਿਫੈਂਡ ਕਰਦਾ, ਰਾਈਟ। ਮੈਂ ਤੁਹਾਨੂੰ ਦੱਸਿਆ, ਜਦੋਂ ਹੁਣ ਇੱਕ ਕੰਪਨੀ ਵਿੱਚ ਜਿਹੜੀਆਂ ਅਰਲੀ ਸਟੇਜ ਜਿਹਨਾਂ ਨੇ ਬੰਦਿਆਂ ਨੇ ਊਬਰ ਵਿੱਚ ਜਾਂ ਹੋਰਾਂ ਵਿੱਚ ਪੈਸਾ ਲਾਈ, $200,000 ਉਹਨਾਂ ਨੇ ਲਾਇਆ ਹੋਇਆ, ਰਾਈਟ, ਅੱਜ ਉਹ ਘੱਟ ਨਾ ਘੱਟ $30,000,000-$35,000,000 ਬਣਾ ਕੇ ਸਕੇ, ਕਿਉਂਕਿ ਉਹ ਇੱਕ ਵਧੀਆ ਆਈਡੀਆ ਸੀ, ਉਹਨੂੰ ਬੈਕ ਕੀਤਾ। ਇਹਨੂੰ ਕਹਿੰਦੇ ਆਪਾਂ ਰਿਸਕ, ਉਹ 'ਚ ਰਿਸਕ ਤਾਂ ਹੈਗਾ, ਰਾਈਟ। ਰਿਸਕ ਆਪਾਂ ਜਦੋਂ ਇੱਥੋਂ ਥੱਲੇ ਉਤਰਦੇ ਹਾਂ, ਬਿਲਡਿੰਗ ਕਰੋਸ ਕਰਦੇ ਹਾਂ, ਰਿਸਕ ਤਾਂ ਹਰ ਇੱਕ ਚੀਜ਼ ਵਿੱਚ ਆ, ਰਾਈਟ। ਇੱਕ ਤੁਹਾਨੂੰ ਇਨਵੈਸਟਮੈਂਟ ਦੇਖਣਾ ਪੈਣਾ ਵੀ ਉਹਦਾ ਰਿਸਕ ਹੀ ਹੈ। ਅੱਜ ਕੱਲ੍ਹ ਤੁਸੀਂ ਬੈਂਕਾਂ ਵਿੱਚ ਦੇਖ ਲਓ, ਬੈਂਕਾਂ ਵਿੱਚ ਨੂੰ ਟਰੱਸਟ ਨਹੀਂ ਕਰ ਸਕਦੇ, ਰਾਈਟ, ਕਿੰਨਾ ਪੈਸਾ 2007-2008 ਵਿੱਚ ਲੂਜ਼ ਕਰ ਚੁੱਕੇ ਹਾਂ। ਕਹਿਣ ਦਾ ਮਤਲਬ ਕਿ ਇਹ ਅਪਰਚੁਨਿਟੀ ਆ, ਜਿੱਦਾਂ ਕੀਵੀ ਟੈਕ ਆ ਜਾਂ ਕੋਈ ਹੋਰ ਅਪਰਚੁਨਿਟੀ, ਇਹ ਇੱਕ ਇਨਵੈਸਟਮੈਂਟ ਅਪਰਚੁਨਿਟੀ ਆ ਜਾਂਦੀ ਆ, ਜਿਹਨਾਂ 'ਚ 7-8% ਇਹ 5-10-12 ਸਾਲ ਦੇ ਟਰਮ ਨੋਟ ਹੁੰਦੇ ਆ, ਜਿਹਦੇ ਵਿੱਚ ਇਨਵੈਸਟਮੈਂਟ ਕਰਕੇ ਸਾਡਾ ਪੈਸਾ ਵਾਪਸ ਵੀ ਆ ਜਾਂਦਾ। ਜਾਂ ਤੁਸੀਂ ਇੱਦਾਂ ਦੀ ਕੰਪਨੀ ਵਿੱਚ ਇਨਵੈਸਟ ਕਰੋ ਕਨਵਰਟ ਟਰਮ 'ਤੇ, ਵੀ ਅੱਜ ਮੈਂ ਇੰਨਾ ਲਾਤਾ ਪੈਸਾ, ਜਦੋਂ ਪਬਲਿਕ ਜਾਊਗੀ ਜਾਂ ਕੰਪਨੀ ਪਬਲਿਕ ਜਾਊਗੀ, ਜਿਹੜੀ ਇਹਦੀ ਸਟਾਕ ਪ੍ਰਾਈਸ ਹੈ, ਜੇ ਅੱਜ $4 ਆ, 5 ਸਾਲਾਂ ਨੂੰ ਇਹ $11 ਹੋ ਜਾਂਦੀ ਹੈ, ਤੁਸੀਂ ਆਪਣਾ ਪੈਸਾ, ਨਾਟ ਓਨਲੀ ਤੁਸੀਂ 8% ਇੰਟਰਸਟ ਕਮਾ ਲਿਆ, ਤੁਸੀਂ ਆਪਣੇ ਪੈਸੇ ਵੀ ਤਿੱਗਣੇ ਕਰ ਲਏ। ਜਿਹੜਾ $200,000 ਆ, ਰਾਈਟ, ਉਹ ਹੁਣ ਤੁਹਾਡਾ $600,000 ਹੋ ਗਿਆ, ਰਾਈਟ। ਔਰ ਉਹਦਾ ਤੁਹਾਨੂੰ ਜਿਹੜਾ ਆਪਣਾ ਕੈਪੀਟਲ ਗੇਨਸ ਹੁੰਦਾ ਵੀ, ਜਾਂ ਅਕਾਊਂਟਿੰਗ ਮੈਟ੍ਰਿਕਸ ਵਿੱਚ ਹੁੰਦਾ, ਜਿੰਨਾ ਚਿਰ ਤੁਸੀਂ ਪੈਸਾ ਹੋਲਡ ਕਰਦੇ ਹੋ, ਉੱਤੇ ਵੀ ਉਹਦਾ ਫਰਕ ਪੈਂਦਾ, ਵੀ ਤੁਹਾਨੂੰ ਇੱਕ ਉਨਾ ਟੈਕਸ ਨਹੀਂ ਦੇਣਾ ਪੈਂਦਾ। ਕਰੈਕਟ। ਸੋ ਕਈ ਸਾਰੇ ਇਨਵੈਸਟਮੈਂਟ ਪਲਾਨਸ ਜਿਹੜੇ ਨੇ ਉਹ ਕੀਵੀ ਗਰੁੱਪ ਖਾਸ ਤੌਰ ਦੇ ਉੱਤੇ ਹਰਜੀਤ ਸਿੰਘ ਤੁਹਾਨੂੰ ਦੱਸ ਸਕਦੇ ਹਨ। ਤਾਂ ਜਿਵੇਂ ਅਸੀਂ ਤੁਹਾਨੂੰ ਦੱਸ ਰਹੇ ਹਾਂ ਕਿ ਇਸ ਟੀਵੀ ਸਕਰੀਨ ਦੇ ਉੱਤੇ ਚੱਲ ਰਹੇ ਨੰਬਰ ਦੇ ਉੱਤੇ ਤੁਸੀਂ ਕਾਲ ਕਰ ਸਕਦੇ ਹੋ, ਰਾਬਤਾ ਕਾਇਮ ਕਰ ਸਕਦੇ ਹੋ। ਦੇ ਹੈਵ ਵੈਰੀ ਅਦਰ ਐਂਡ ਵੈਰੀ ਡਿਫਰੈਂਟ ਪਲਾਨਸ ਵੈਨ ਇਟ ਕਮਸ ਟੂ ਇਨਵੈਸਟਮੈਂਟ, ਐਂਡ ਯੂ ਕੈਨ ਕਾਲ ਕੀਵੀ ਗਰੁੱਪ, ਡੈਫੀਨੇਟਲੀ ਮਿਸਟਰ ਹਰਜੀਤ ਸਿੰਘ। ਅਤੇ ਫਿਲਹਾਲ ਜਾਂਦੇ ਜਾਂਦੇ ਸਾਡੇ ਦਰਸ਼ਕਾਂ ਨੇ ਕੁਝ ਸੁਨੇਹਾ। ਦੇਖੋ ਮੇਰੇ ਭੈਣ ਭਰਾ ਜਿੱਥੇ ਵੀ ਬੈਠੇ ਆ, ਜਾਂ ਤੁਸੀਂ ਲਾਈਫ ਬਿਲਡ ਕਰਦੇ, ਮੈਂ ਪੰਜਾਬੀਆਂ ਆਪਾਂ ਓਬਵੀਅਸਲੀ ਪੰਜਾਬੀ ਕਮਿਊਨਿਟੀ ਨਾਲ ਗੱਲ ਕਰਦੇ, ਰਾਈਟ। ਦੇਖੋ, ਦਿਸ ਇਜ਼ ਕੰਟਰੀ ਇਜ਼ ਬਿਲਡ ਵਿਦ ਇਮੀਗ੍ਰੈਂਟਸ, ਰਾਈਟ। ਮਾਈ ਫਾਦਰ ਵਾਜ਼ ਅ ਟੈਕਸੀ ਡਰਾਈਵਰ, ਦੈਟਸ ਵਾਈ ਆਈ ਕੇਮ ਟੂ, ਆਮ ਵੈਰੀ ਥੈਂਕਫੁਲ ਫੋਰ ਹਿਮ ਫੋਰ ਬ੍ਰਿੰਗਿੰਗ ਅਸ ਹੇਅਰ ਐਂਡ ਮੇਕਿੰਗ ਅ ਲਿਵਿੰਗ, ਰਾਈਟ। ਸਟ੍ਰਾਈਵ ਟੂ ਡੂ ਬੈਸਟ, ਸਟ੍ਰਾਈਵ ਟੂ ਮੇਕ ਯੂਰ ਸੈਲਫ ਬੈਸਟ। ਦੇਰ ਆਰ ਸੋ ਮੈਨੀ ਓਪਰਚੁਨਿਟੀਜ਼ ਇਨ ਦਿਸ ਕੰਟਰੀ, ਐਂਡ ਇਫ ਯੂ ਫੀਲ ਲੈਟ ਡਾਊਨ, ਇਫ ਦੇਰ ਇਜ਼ ਐਨੀ ਵੇ ਵੀ ਕੈਨ ਹੈਲਪ or I can help in your life, please reach out to me. I would love to hear from you. Any way I can help, please don't hesitate to reach out to you. And keep watching Yes Punjabi. So, filhal, aaj de is program de vich, main thode to izazat lavanga, lekin jekar tusi chahunde ki main vi thode shahar de vich aavan, aur thodi company de vich aavan, aur thode naal vi gal karan, so you can write me an email, info@justbroadcasting.com, harkeerat@justbroadcasting.com, de utte, assi zaroor thode office vi aavange, ਖੁਦ ਚੱਲ ਕੇ ਆਵਾਂਗੇ, ਹੋਰ ਤੁਹਾਡੇ ਨਾਲ ਹੀ ਕਰਾਂਗੇ ਇਹ ਹਰਮਨ ਪਿਆਰਾ ਪ੍ਰੋਗਰਾਮ ਜਿਹਦਾ ਨਾਂ ਹੈ ਬਿਜ਼ਨਸ ਆਫ ਦ ਵੀਕ ਵਿਦ ਡਾਇਰੈਕਟਰ ਬ੍ਰੌਡਕਾਸਟਿੰਗ ਦੀਪਕ ਤਿਮਾ, ਹਰਕੀਰਤ ਸਿੰਘ ਆਲੂਵਾਲੀਆ, ਜਸ ਪੰਜਾਬੀ ਦੇ ਲਈ।